केंद्र सरकार वालों लियांदे गए तीन खेतीबाड़ी कानूनों के विरोध च पंजाब समेत देश भर के किसानों वालों एक वड्डी लड़ाई लड़ी गई ते लंबी लड़ाई लड़न बाद किसानों ने केंद्र की भाजपा सरकार नूं झुकण लई मजबूर करदिया होया तीन खेती कानूनों नूं रद्द करवा लिया। खेती कानून रद्द होने तों बाद किसानों वालों अपने घरों नूं चाले पाए गए सी ते किसानों का पंजाबियों वालों जोरदार स्वागत भी किया गया सी। इस तहत अज हुशियारपुर के पिंड शेरपुर गुलिंड विखे समूह पिंड वासियों वालों किसानों की जित की खुशी च पिंड दे गुरद्वारा साहब विखे सोढ़ी सिंह की अगवाई च शुकराने वजों धार्मिक समागम करवाया गया जिस विच संयुक्त किसान मोर्चे के आगू और भारतीय किसान यूनियन दुआबा के प्रधान मनजीत सिंह राय समेत किसानी घोल च योगदान पाने वाले किसानों ने वड्डी गिणती च भाग लिया। इस मौके श्री अखंड पाठ साहब जी के भोग उपरंत रसपीना कीर्तन भी करवाया गया। समागम उपरंत किसानी संघर्ष च योगदान पाने वाले किसानों और इलाका वासियों विशेष तौर पर सन्मानित भी किया गया। इस मौके किसान आगू मनजीत सिंह राय ने कहा कि किसानों ने इस घोल च इतिहासिक जित हासिल की है तो केंद्र की मोदी सरकार का हैंकड़ रवैया भन्नया है। उन्होंने कहा कि अंदोलन दौरान शहीद होने वाले किसानों नूं रेंदी दुनिया तक याद रखा जाएगा तो उन्होंने शहीदी की बदौलत ही यह घोल जितया गया है। इस मौके चरणजीत सिंह वरिंदर सिंह समेत वड्डी गिनती च किसान पिंडवासी मौजूद सन। हुशियारपुर न्यूज़ के नाल चेतन कश्यप की रिपोर्ट। ਆਪਣੀਆਂ ਬਾਹਾਂ ਦੇ ਬਲ ਤੇ ਮਾਨ ਸੀ ਸਹਿਬ ਖਾਨ ਦੀਆਂ ਬਾਹਾਂ ਕੰਬਣ ਲੱਗ ਪਈਆਂ ਆਪਣੇ ਆਪ ਇਹਦੇ ਹੱਥੋਂ ਤੇਗ ਛੁੱਟ ਕੇ ਧਰਤੀ ਤੇ ਜਾ ਡਿੱਗੀ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ ਸਹਿਬ ਖਾਨਾ ਗੁਰੂ ਨਾਨਕ ਦੇਵ ਦਾ ਘਰ ਜਿਹੜਾ ਏ ਇਹ ਨਿਰਦਈ ਨਹੀਂ ਇਹ ਨਿਹੱਥੇ ਤੇ ਵਾਰ ਨਹੀਂ ਕਰਦਾ ਤੂੰ ਤੇਗ ਉਠਾ ਤੇ ਵਾਰ ਕਰ ਲੈ ਤੇਰੀ ਮਨ ਦੇ ਵਿੱਚ ਨਾ ਰਹਿ ਜਾਵੇ ਮਨ ਦੀ। ਤੇ ਜਦੋਂ ਸਹਿਬ ਖਾਨ ਨੇ ਗੁਰੂ ਦੇ ਚਿਹਰੇ ਵੱਲ ਤੱਕਿਆ ਰਕਾਬਾਂ ਸਮੇਤ ਗੁਰੂ ਦੇ ਚਰਨਾਂ ਤੋਂ ਪਕੜ ਕੇ ਗੁਰੂ ਦੇ ਚਰਨਾਂ ਤੇ ਸਿਰ ਰੱਖ ਕੇ ਕਹਿ ਲੱਗਾ ਮਹਾਰਾਜ ਕਿਹੜੇ ਵਾਰ ਦੀ ਹੁਣ ਗੱਲ ਕਰ ਰਹੇ ਜੇ ਵਾਰ ਤਾਂ ਤੁਹਾਡਾ ਚੱਲ ਗਿਆ। ਕਹਿ ਲੱਗਾ ਤੁਸੀਂ ਤਾਂ ਮਹਾਰਾਜ ਆਪਣੇ ਨੇਤਰਾਂ ਦੇ ਵਾਰ ਨਾਲ ਹੀ ਮੈਨੂੰ ਘਹਿਰ ਕਰ ਦਿੱਤਾ ਹੁਣ ਮੇਰੇ ਵਿੱਚ ਇੰਨਾ ਬਲ ਨਹੀਂ ਰਿਹਾ ਕਿ ਮੈਂ ਤਲਵਾਰ ਚੱਕ ਕੇ ਆਪ ਜੀ ਤੇ ਵਾਰ ਕਰ ਦੇਵਾਂ। ਆਖੋ ਸਤਨਾਮ ਕਹਿ ਲੱਗਾ ਮਹਾਰਾਜ ਆਪ ਜੀ ਦੇ ਨੇਤਰਾਂ ਦੇ ਵਾਰ ਨੇ ਮੈਨੂੰ ਘਹਿਰ ਕਰਕੇ ਰੱਖ ਦਿੱਤਾ। ਗਿਆਨੀ ਸੁਣ ਸਿੰਘ ਸੀਤਲ ਨੇ ਸਤਨਾਮ ਲਗੀਆਂ ਕਹਿ ਲੱਗਾ ਸਾਹਿਬ ਖਾਨ ਗੁਰੂ ਦੇ ਚਰਨ ਪਕੜ ਕੇ ਕਹਿ ਲੱਗਾ ਤੇਰੇ ਨੈਣਾਂ ਦੇ ਵਾਰ ਨੇ ਘਹਿਰ ਕੀਤਾ ਚੁੱਕੀ ਜਾਵੇ ਨਾ ਮੈਥੋਂ ਤਲਵਾਰ ਗੁਰੂ ਜੀ ਰਿਹਾ ਬਾਜੂਆਂ ਵਿੱਚ ਨਾ ਬਲ ਮੇਰੇ ਟੁੱਟ ਗਿਆ ਗਿਆ ਮੇਰਾ ਹੰਕਾਰ ਗੁਰ ਜੀ ਭੈਣ ਰੋਕਦੀ ਨਹੀਂ ਮੈਂ ਨਹੀਂ ਰੁਕਿਆ ਜਾਣੀ ਜਾਣ ਉਹ ਆਪ ਦਤਾਰ ਗੁਰ ਜੀ ਸਹਿਬ ਖਾਨ ਹੁਣ ਆਪ ਦਾ ਬਣ ਗਿਆ ਏ ਕਰਦੇ ਹੋ ਭਜਨੋ ਪਾਰ ਗੁਰ ਜੀ। ਕਹਿ ਲੱਗਾ ਮਹਾਰਾਜ ਹੁਣ ਮੇਰੇ ਬਾਹਾਂ ਵਿੱਚ ਬਲ ਨਹੀਂ ਰਿਹਾ ਕਿ ਮੈਂ ਤੇਗ ਉਠਾ ਸਕਾਂ। ਕਹਿ ਲੱਗਾ ਇਹ ਸਿਰ ਤੁਹਾਡੇ ਚਰਨਾਂ ਵਿੱਚ ਆਪ ਜੀ ਦਾ ਮਨ ਚਾਹੁੰਦਾ ਤੇ ਤੇਗ ਮਾਰ ਕੇ ਇਸ ਸਿਰ ਨੂੰ ਧੜ ਨਾਲੋਂ ਵੱਖ ਕਰ ਦੇਵੋ ਜੇ ਤੁਹਾਡੀ ਸ਼ਰਨ ਵਿੱਚ ਆਇਆ ਤੁਸੀਂ ਕੰਠ ਲਾਉਣਾ ਹੈ ਤੇ ਇਸ ਸੀਸ ਨੂੰ ਆਪਣੇ ਸੀਨੇ ਨਾਲ ਲਾ ਲਵੋ। ਮਹਾਰਾਜ ਮੈਂ ਹੁਣ ਆਪ ਤੇ ਚੜ੍ਹਾਈ ਕਰਕੇ ਨਹੀਂ ਮੈਂ ਤਾਂ ਆਪ ਦਾ ਸੇਵਕ ਹਾਂ। Thank you.
चक्की चक्कर, तारा तारा
ਲਾਗਾ ਜਾਂ ਕੀ ਪ੍ਰਭ ਆਗਿਰਦਾਸ ਸਰਦਾਸ ਓਮਕਾਰ
ਕੀ ਬੰਦੇ ਭਗਤੀ ਜੀ ਦਾ ਇਹ ਵਾਰਤੀ ਭਗਤੀ ਜੀ ਕੀ ਪਾਸ਼ਾ ਦਮੀ ਪ੍ਰਥਮ ਭਗਤੀ ਸਿਮਰਤ ਗੁਰੂ ਨਾਨਕ ਲਈ ਤਿਆ ਇਹ ਫਿਰ ਅੰਗਦ ਗੁਰ ਦੇ ਅਮਰਦਾਸ ਰਾਮਦਾਸ ਗੁਰੂ ਸਾ ਇਹ ਅਰਜਨ ਗੋਬਿੰਦ ਨਾਮ ਸਿਮਰੋ ਸ੍ਰੀ ਗੁਰੂ ਰਾਏ ਸ੍ਰੀ ਅਕਸ਼ਨ ਧਿਆਈ ਹੈ ਜਿਸ ਦਿੱਤੇ ਸਤਿਗੁਰ ਜਾਏ ਤੇ ਬਹਾਦਰ ਸਿਮਰਿਆ ਕਰਨ ਅਰਦਾਸ ਤਾਂ ਇਹ ਸਭ ਤਾਈ ਹੋਈ ਸਾ ਇਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਤਾਈ ਹੋਈ ਸਾ ਇਹ ਦਸਾਂ ਪਾਤਸ਼ਾਹਾਂ ਦੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੇ ਆਪ ਜੀ ਦੇ ਪੰਜ ਪਿਆਰੇ ਚਾਰ ਪਾਤਸ਼ਾਹ ਦੇ ਚਾਲੀ ਮੁਕਤੇ ਅਜੀਆਂ ਨੰਬੀਆਂ ਨੰਬੀਆਂ ਜਿਨ੍ਹਾਂ ਆਨੰਦ ਪਿਆ ਵਣ ਕੇ ਛਕਿਆ ਦੇ ਚਲਾਈ ਤੇ ਗਵਾਹੀ ਦੇਖ ਕੇ ਅੰਮ੍ਰਿਤ ਕੀਤਾ ਜਿਨ੍ਹਾਂ ਪਿਆਰਿਆਂ ਸਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੇ ਜਿਨ੍ਹਾਂ ਸਿੰਘ ਸਿੰਘਣੀਆਂ ਧਰਨੇ ਤੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਵਾਜਾ ਤੱਕੜੀਆਂ ਤੇ ਤੜੇ ਤਾਨਾਰਿਆਂ ਨਾਲ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਨੇ ਹਾਰਿਆ ਸਿੱਖੀ ਕੇਸਾਂ ਸਵਾਸਾਂ ਸਾਂਭ ਨਿਭਾਈ ਜਿਨ੍ਹਾਂ ਪਿਆਰਿਆਂ ਸਜਿਆਰਿਆਂ ਸ਼ਹੀਦਾਂ ਮਰੀਦਾਂ ਬੀਬੀਆਂ ਬੱਚਿਆਂ ਬੰਦਗੀ ਵਾਲਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੇ ਬੰਦਾ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਇਸ ਜੋ ਸਵਾ ਸਾਲ ਅੰਦੋਲਨ ਚੱਲਿਆ ਦਿੱਲੀ ਦੇ ਬਾਰਡਰਾਂ 'ਤੇ ਇੱਕ ਸਾਲ 13 ਦਿਨ ਉੱਥੇ ਚੱਲਿਆ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਟੋਲਾਂ 'ਤੇ ਰੇਲਵੇ ਟਰੈਕਾਂ 'ਤੇ ਮੌਲਾਂ 'ਤੇ ਅੱਗੇ ਉਹ ਪਹਿਲਾਂ 2 ਮਹੀਨੇ ਲਗਭਗ ਇੱਥੇ ਵੀ ਚੱਲਦਾ ਸੀ ਅੰਦੋਲਨ ਸੋ ਇਸ ਕਰਕੇ ਲਗਭਗ 7 ਸਾਲ ਅੰਦੋਲਨ ਚੱਲਿਆ ਹੈ ਸੋ ਇਸ ਅੰਦੋਲਨ ਦੀ ਵੱਡੀ ਜਿੱਤ ਹੋਈ ਹੈ ਅਕਾਲ ਪੁਰਖ ਦੀ ਰਹਿਮਤ ਹੋਈ ਹੈ ਉਹਦੀ ਰਹਿਮਤ ਸਦਕਾ ਹੀ ਇਹ ਜਿਹੜੀਆਂ ਪ੍ਰਾਪਤੀਆਂ ਹੋਈਆਂ ਨੇ ਕਿਉਂਕਿ ਹਰ ਗੁਰੂ ਘਰ ਦੇ ਵਿੱਚ ਚਾਹੇ ਗੁਰਦੁਆਰਾ ਸਾਹਿਬ ਹੋਵੇ ਚਾਹੇ ਮੰਦਰ ਹੋਵੇ ਚਾਹੇ ਮਸਜਿਦ ਹੋਵੇ ਹਰ ਗੁਰੂ ਘਰ ਦੇ ਵਿੱਚ ਇਸ ਅੰਦੋਲਨ ਦੀ ਜਿੱਤ ਵਾਸਤੇ ਨਿਤ ਅਰਦਾਸਾਂ ਹੋਇਆ ਕਰਦੀਆਂ ਸਨ ਕਿ ਹੇ ਵਾਹਿਗੁਰੂ ਇਸ ਅੰਦੋਲਨ ਦੀ ਜਿੱਤ ਜ਼ਰੂਰ ਹੋਣੀ ਚਾਹੀਦੀ ਹੈ ਸੋ ਰੋਜ਼ ਜੋ ਅਰਦਾਸਾਂ ਤੁਸੀਂ ਸਾਰੇ ਕਰਦੇ ਸਾਂ ਗੁਰੂ ਮਹਾਰਾਜ ਨੇ ਰਹਿਮਤ ਕੀਤੀ ਉਹ ਅਰਦਾਸਾਂ ਕਬੂਲ ਕਰਦੇ ਹੋਏ ਉਸ ਹੰਕਾਰੀ ਰਾਜਾ ਜਿਹਨੇ ਹੰਕਾਰ ਤੋੜਿਆ ਜਿਹਨੇ ਅੱਜ ਤੱਕ ਜਿੰਨੇ ਫੈਸਲੇ ਕੀਤੇ ਕੋਈ ਵਾਪਸ ਨਹੀਂ ਲਿਆ ਔਰ ਇਹ ਪਹਿਲੀ ਵਾਰੀ ਗੱਲ ਹੋਈ ਹੈ ਕਿ ਇਸ ਨਰਿੰਦਰ ਮੋਦੀ ਨੇ ਕਿਉਂਕਿ ਜਦੋਂ ਗੁਜਰਾਤ 'ਚ ਰਿਹਾ ਉੱਥੇ ਵੀ ਇਹਨੇ ਬੜੇ ਆਪਣੀ ਮਨਮਰਜ਼ੀ ਕੀਤੀ ਔਰ ਜਦੋਂ ਇਹ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਆਇਆ ਫਿਰ ਮਨਮਰਜ਼ੀ ਕੀਤੀ ਉਹ ਸਾਰਾ ਦਾ thank you.
ਵੱਡੀ ਤੋਂ ਵੱਡੀ ਤਾਕਤ ਨੂੰ ਕਰ ਜਾਂਦੇ ਆ। ਸੋ ਜਿਹੜਾ ਤੁਸੀਂ ਕਿਸਾਨ ਔਰ ਮਜ਼ਦੂਰ ਵਰਗ ਨੇ ਏਕਤਾ ਦਿਖਾ ਕੇ ਸੰਘਰਸ਼ ਲੜਿਆ ਔਰ ਜਿੱਤ ਪ੍ਰਾਪਤ ਕੀਤੀ ਆ, ਮੈਂ ਸਮਝਦਾ ਕਿ ਦੇਸ਼ ਦੇ ਨੀਂਹ ਦੁਨੀਆਂ ਦੇ ਇਤਿਹਾਸ ਵਿੱਚ ਲਿਖੀ ਜਾਏ। ਔਰ ਇਹਦੇ ਵਿੱਚ ਮੈਂ ਵਧਾਈ ਦੇਣਾ ਚਾਹੁੰਦਾ ਸਮੁੱਚੀ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੂੰ, ਜਿਨ੍ਹਾਂ ਨੇ ਬਹੁਤ ਅੱਛੇ ਢੰਗ ਨਾਲ ਭਾਵੇਂ ਪ੍ਰਤੀ ਜਥੇਬੰਦੀਆਂ ਕਿਸਾਨ ਦੁਨੀਆਂ ਦੀਆਂ ਮਜ਼ਦੂਰਾਂ ਦੀਆਂ ਔਰ ਬਾਕੀ ਕੰਮ ਸਾਥੀਆਂ ਦੀਆਂ, ਪਰ ਫਿਰ ਵੀ ਉਹਨੇ ਬਹੁਤ ਅੱਛੇ ਢੰਗ ਨਾਲ ਉਹਨੂੰ ਇਕੱਠੇ ਕਰਕੇ ਜਿਹੜਾ ਸੰਘਰਸ਼ ਕਰਿਆ ਉਹਦੇ ਲਈ ਬਹੁਤ ਵਧਾਈ ਦੇ ਪਾਤਰ ਹੋ। ਮੈਂ ਸਾਰਿਆਂ ਦਾ ਨਾਂ ਤਾਂ ਨਹੀਂ ਲੈ ਸਕਾਂਗਾ, ਪਰ ਫਿਰ ਵੀ ਮੈਂ ਜਿਹੜਾ ਹੁਸ਼ਿਆਰਪੁਰ ਮੋਰਚੇ ਲੱਗੇ ਆ ਲੈਂਸ ਦੇ ਸਾਹਮਣੇ ਦਫ਼ਤਰ ਸਾਹਮਣੇ ਔਰ ਟੋਪ ਜਾਂ ਦਰਚ ਵੱਲ ਲੱਗੇ ਆ, ਹੋਰ ਹੁਸ਼ਿਆਰਪੁਰ ਦੇ ਵਿੱਚ ਲੱਗੇ ਆ, ਉਹਨਾਂ ਨੇ ਬਹੁਤ ਅੱਛੇ ਢੰਗ ਨਾਲ ਆਪਣੀ ਕੁਰਬਾਨੀ ਕਰਕੇ ਅਮਾਂ ਕੱਟ ਕੇ ਦੁੱਖ ਤਕਲੀਫਾਂ ਕੱਟ ਕੇ ਇਸ ਸੰਘਰਸ਼ ਨੂੰ ਅੱਗੇ ਵਧਾਇਆ, ਉਹ ਸਾਰੇ ਵਧਾਈ ਦੇ ਪਾਤਰ ਹਨ। ਪਰ ਮੈਂ ਇੱਕ ਗੱਲ ਕਰਨੀ ਚਾਹੁੰਦੀ ਹਾਂ, ਇਹ ਜਿਹੜਾ ਸਮਾਂ ਆਇਆ ਉਹਦੇ ਵਿੱਚ ਅਸੀਂ ਵੀ ਦੋਸ਼ੀ ਹਾਂ, ਕਿਉਂਕਿ ਜਿਹੜੀ ਭਾਜਪਾ ਸਰਕਾਰ 1982 ਵਿੱਚ 2 ਮੈਂਬਰ ਪਾਰਲੀਮੈਂਟ ਸੀ, ਅੱਜ ਉਹ ਲਗਭਗ 400 ਦੇ ਪਾਰਲੀਮੈਂਟ ਲਾਗੇ ਪਹੁੰਚ ਕੇ ਸਾਡੇ ਵਿੱਚ ਤਸ਼ੱਦਦ ਕਰੀ ਆ ਔਰ ਲੋਕ ਹਿੱਤਾਂ ਦੇ ਵਿਰੁੱਧ ਫੈਸਲੇ ਕਰੇ ਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਸਮਾਜਿਕ ਸੰਘਰਸ਼ ਪਾਰਟੀ ਪੰਜਾਬ ਵੱਲੋਂ ਕਿਸਾਨ ਮੋਰਚੇ ਨੂੰ ਵਧਾਈ ਦਿੰਦਾ, ਨਾਲ ਸੁਚੇਤ ਵੀ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਘਰਸ਼ ਕਰਨੇ ਪੈਣੇ ਆ। ਇਹ ਸ਼ੁਰੂਆਤ ਹੋਈ ਤਾਂ ਆਪਾਂ ਰਲ ਮਿਲ ਕੇ ਸਾਰੇ ਉਹਦੇ ਵਿੱਚ ਜਾਤ ਨਾਲ ਰੱਖੀਏ, ਧਰਮ ਨਾਲ ਰੱਖੀਏ, ਹੋਰ ਪਾਰਟੀਆਂ ਨਾਲ ਰੱਖੀਏ, ਰੱਖ ਕੇ ਆਪਾਂ ਇੱਕ ਕਰਕੇ ਵੱਡੇ ਸੰਘਰਸ਼ ਕਰੀਏ ਔਰ ਜਿੱਤਾਂ ਪ੍ਰਾਪਤ ਕਰੀਏ ਔਰ ਇਸ ਅਜਿਹੇ ਕ੍ਰਿਕਟਰ ਸਦੈਵ ਨੂੰ ਇਸ ਦੇਸ਼ ਵਿੱਚ ਨਾ ਆਉਣ ਦੇਈਏ। ਇਹ ਵੀ ਕਹਿੰਦਾ ਹੋਇਆ ਨਾ ਹੀ ਮੈਂ ਬੇਨਤੀ ਕਰਾਂ, ਕੇਜਰੀਵਾਲ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ, ਇਹ ਦੇਸ਼ ਦੀ ਪੰਜਾਬ ਦੀ ਰਾਜਨੀਤੀ ਵਧੀਆ ਹੋ ਜਾਏ, ਸ਼ਾਇਦ ਸਾਡੇ ਦੇ ਦੁੱਖ ਘੱਟ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦੀ ਸਾਹਿਬ ਨੇ ਪਹਿਲਾਂ ਕਹਿਤਾ ਟਾਈਮ ਦਾ, ਮੈਂ 2-3 ਗੱਲਾਂ ਸਿਰਫ ਕਰਾਂਗਾ। ਪਹਿਲੀ ਗੱਲ ਜੋ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਿ ਕਾਂਗਰਸ ਦੇ ਦੂਰ ਰਾਜ ਤੋਂ ਬਾਅਦ ਜਦੋਂ 2014 ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਗਈ, ਲੋਕਾਂ ਨੂੰ ਉਮੀਦਾਂ ਸੀ ਵੀ ਸ਼ਾਇਦ ਇਹ ਸਰਕਾਰ ਲੋਕਾਂ ਦਾ ਕੋਈ ਭਲਾ ਕਰ ਸਕੂਗੀ, ਲੇਕਿਨ ਸਾਨੂੰ ਪਤਾ ਸੀ ਕਿ ਸਰਕਾਰ ਪਿਛਲੀਆਂ ਸਰਕਾਰਾਂ ਨਾਲੋਂ ਵੀ ਬਹੁਤ ਮਾੜੀ ਸਰਕਾਰ ਸਾਬਤ ਹੋਏਗੀ ਦੇਸ਼ ਵਿੱਚ। ਉਹ ਸਮੇਂ ਨੇ ਸਾਫ ਕਰਤਾ, ਪਹਿਲੇ 5 ਸਾਲ ਅੰਦਰ ਕੋਈ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਨਹੀਂ ਕੀਤਾ, ਫਿਰ 2019 ਦੀਆਂ ਚੋਣਾਂ ਵਿੱਚ ਉਹਨਾਂ ਨੇ ਪੁਲਵਾਮਾ ਔਰ ਰਾਸ਼ਟਰਵਾਦ ਦੇ ਨਾਂ ਉੱਤੇ ਵੋਟਾਂ ਲੈ ਲਈਆਂ। ਦੇਸ਼ ਦੇ ਲੋਕਾਂ ਨੇ ਪਹਿਲਾਂ 282 ਸੀਟਾਂ ਅਤੇ ਉਸ ਤੋਂ ਬਾਅਦ 303 ਸੀਟਾਂ ਦੇ ਕੇ ਵੱਡੀ ਮੈਜੋਰਟੀ ਦੇ ਦਿੱਤੀ ਔਰ ਉਸ ਪਾਰਟੀ ਨੇ 2019 ਦੀਆਂ ਚੋਣਾਂ ਤੋਂ ਬਾਅਦ ਇੱਕਦਮ ਮਈ ਵਿੱਚ ਜਿੱਤੀ ਆ ਸਰਕਾਰ ਔਰ 5 ਅਗਸਤ ਨੂੰ ਸਾਡੇ ਦੇਸ਼ ਦੇ ਸਭ, ਕਿਉਂਕਿ ਦੇਸ਼ ਦੇ ਲੋਕਾਂ ਨੇ ਬਲ ਭਾਂਪ ਲਈ ਕਿ ਇਹ ਕਾਨੂੰਨ ਇਕੱਲੇ ਕਿਸਾਨਾਂ ਨਾਲ ਹੀ ਨਹੀਂ, ਇਹ ਮਜ਼ਦੂਰਾਂ ਉੱਤੇ ਵੀ ਬੜਾ ਵੱਡਾ ਹਮਲਾ ਕਰਨਗੇ, ਇਹ ਕਾਨੂੰਨ ਆੜ੍ਹਤੀਆਂ ਅਤੇ ਦੁਕਾਨਦਾਰਾਂ ਅਤੇ ਛੋਟੇ ਕਾਰੋਬਾਰ ਵਾਲੇ ਲੋਕਾਂ 'ਤੇ ਬੜਾ ਵੱਡਾ ਹਮਲਾ ਕਰਨਗੇ, ਇਸ ਕਰਕੇ ਦੇਸ਼ ਦੇ ਤਮਾਮ ਲੋਕ ਉੱਠ ਖੜੇ ਹੋਏ ਔਰ 26 ਜੂਨ ਨੂੰ ਜਾ ਕੇ ਬਾਰਡਰ ਦੇ ਉੱਤੇ ਘੇਰੇ ਪਾ ਲਏ ਔਰ ਸਰਕਾਰ ਨੂੰ ਘੇਰ ਲਿਆ। ਬੜਾ ਚਰਚਾ ਹੋਈ, ਬੜਾ ਲੋਕ ਸਾਡੇ ਆਪਣੇ ਵੀ ਕਹਿੰਦੇ ਸੀ ਅਸੀਂ 399 ਦਿਨ ਜਿਹੜੇ ਜੀਓ ਦੇ ਸਿੰਮ ਦੇ 2 ਦਫ਼ਤਰ ਬੈਠੇ ਨੇ ਦੇ ਨਾਂ ਦਾ ਲਾ ਕੇ, ਬੜੇ ਲੋਕ ਕਹਿੰਦੇ ਸਾਨੂੰ ਉਹ ਮੋਦੀ ਨੂੰ ਨਹੀਂ ਝੁਕਾਇਆ ਜਾ ਸਕਦਾ, ਇਹਨਾਂ ਨੂੰ ਨਹੀਂ ਝੁਕਾਇਆ ਜਾ ਸਕਦਾ। ਅਸੀਂ ਉਹਨਾਂ ਨੂੰ ਕਹਿੰਦੇ ਸੀ ਵਾਰ ਵਾਰ ਕਿ ਦੋਸਤੋ ਸਾਡਾ ਦੇਸ਼ ਨਹੀਂ ਦੁਨੀਆਂ ਦੇ ਪੱਧਰ ਤੇ ਇਸ ਯੁੱਧ ਦੇ ਪਿੱਛੇ ਲੋਕ ਖੜੇ ਹੋ ਗਏ, ਅਸੀਂ ਜਿੱਤਾਂਗੇ ਮੋਦੀ ਹਾਰੇਗਾ। ਇਸ ਕਰਕੇ ਦੋਸਤੋ ਉਹ ਹਾਰਿਆ, ਉਹਨੂੰ ਕਾਨੂੰਨ ਵਾਪਸ ਲੈਣੇ ਪਏ ਆ ਔਰ ਲੈ ਕੇ ਕਿਸਾਨਾਂ ਨਾਲ ਜਿਹੜੇ ਆ ਬਾਕੀ ਮਸਲੇ ਹੱਲ ਕੀਤੇ ਆ। ਸੋ ਮੈਂ ਜ਼ਿਆਦਾ ਨਹੀਂ ਟਾਈਮ ਲੈਣਾ, ਮੈਂ ਧੰਨਵਾਦੀ ਹਾਂ।
ਸੋਢੀ ਹੁਣਾਂ ਦਾ ਧਨਵਾਦੀਆਂ ਚਰਨਜੀਤ ਹੁਣਾਂ ਦਾ ਧਨਵਾਦੀਆਂ ਬਿੰਦਲ ਹੁਣਾਂ ਬਾਕੀ ਸਾਰੇ ਸੱਜਣਾ ਨਗਰ ਵਾਸੀਆਂ ਦਾ ਮੇਰਾ ਸੁਨੇਹ ਪਿੰਡ ਨਾਲ ਪਰਮ ਸਤਿਕਾਰਯੋਗ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੋਦ ਦੇ ਵਿੱਚ ਜੋੜ ਬੱਟੀ ਗੁਰੂ ਰੂਪ ਮਨ ਪਿਆਰੇ ਸਾਧ ਸੰਗਿਓ ਆਪ ਜੀ ਗੁਰੂ ਸੋਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ੇਰਪੁਰ ਗ੍ਰੈਂਡ ਨਗਰ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਜੋ ਕਿ ਮੋਰਚਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਕਰਦੇ ਭੋਗ ਪਏ ਨੇ ਉਪਰੰਤ ਕੀਰਤਨ ਹੋਇਆ ਵਿਚਾਰਾ ਮੰਨਿਆ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਇਹ ਸਾਰੇ ਨਗਰਾਂ ਦੀਆਂ ਅਰਦਾਸਾਂ ਬੇਨਤੀਆਂ ਨਾਲ ਹੀ ਜਿੱਤਿਆ ਗਿਆ ਮੋਰਚਾ ਜਿੰਨੀਆਂ ਕੁ ਅਰਦਾਸਾਂ ਹੋਈਆਂ ਸਤਿਗੁਰਾਂ ਦੇ ਚਰਨਾਂ 'ਚ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸਤਿਗੁਰਾਂ ਦੇ ਚਰਨਾਂ 'ਚ ਅਰਦਾਸਾਂ ਕੀਤੀਆਂ ਮੈਨੂੰ ਯਾਦ ਆਉਂਦਾ ਜਿੱਥੇ ਅਸੀਂ ਦਿੱਲੀ ਬੈਠੇ ਸੀ ਉਹਦੇ ਨਾਲ ਇੱਕ ਟਰਾਲੀ ਪੱਕੇ ਤੌਰ 'ਤੇ ਲੱਗੀ ਸੀ ਜਿਹਦੇ ਵਿੱਚ ਸਵੇਰੇ 4 ਵਜੇ ਤੋਂ ਪਹਿਲਾਂ ਕੀਰਤਨ ਸ਼ੁਰੂ ਹੋ ਜਾਂਦਾ ਸੀ ਪਾਠ ਸ਼ੁਰੂ ਹੁੰਦਾ ਸੀ ਅਰਦਾਸਾਂ ਹੁੰਦੀਆਂ ਸੀ ਥਾਂ ਥਾਂ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਜਾਪ ਹੁੰਦਾ ਸੀ ਅਤੇ ਅਰਦਾਸਾਂ ਹੁੰਦੀਆਂ ਸੀ ਅੱਜ ਜਿਹੜੇ ਲੜਾਈ ਦਿੱਤੀ ਆ ਇਹ ਸਿਦਕ ਦੇ ਸਬਰ ਦੇ ਅਤੇ ਵਿਸ਼ਵਾਸ ਦੀ ਅਤੇ ਦ੍ਰਿੜਤਾ ਦੀ ਅਤੇ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਦਿੱਤੀ ਗਈ ਅਤੇ ਇਕੱਲਾ ਬੰਦਾ ਲੜਾਈ ਨਹੀਂ ਜਿੱਤ ਸਕਦਾ ਸੀ ਇਹ ਪੂਰੇ ਜਿੰਨੇ ਵੀ ਅਸੀਂ ਇਸ ਮੈਂ ਤਾਂ ਕਹੂੰਗਾ ਪੰਜਾਬ ਕੀ ਭਾਰਤ ਦੇ ਵਿੱਚ ਲੋਕ ਜਿਨ੍ਹਾਂ ਦੀ ਜ਼ਮੀਰ ਜਾਗਦੀ ਸੀ ਉਹ ਲੋਕ ਬੈਠੇ ਸੀ ਉਹ ਮੋਦੀ ਦੇ ਮੋਹਰੇ ਅੜ ਗਏ ਮੋਦੀ ਨੂੰ ਦੱਸ ਦਿੱਤਾ ਮੋਦੀ ਸਾਡੇ ਪੁਰਖਿਆਂ ਦਾ ਵਡੇਰਿਆਂ ਦਾ ਜਿਹੜਾ ਇਤਿਹਾਸ ਆ ਉਹਨੂੰ ਅਸੀਂ ਭੁਲਾ ਨਹੀਂ ਸਕਦੇ ਕਿਉਂਕਿ ਆਹ ਜਿਹੜਾ ਮਹੀਨਾ ਜਾ ਰਿਹਾ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆ ਇੱਕ 7 ਤੋਂ 9 ਸਾਲ ਦੇ ਸਾਹਿਬਜ਼ਾਦੇ ਉੱਥੇ ਕਚਹਿਰੀ ਦੇ ਵਿੱਚ ਅੜ ਜਾਣਾ ਉਹਨਾਂ ਨੂੰ ਮਨਾਇਆ ਜਾਣਾ ਵੀ ਤੁਹਾਨੂੰ ਬਹੁਤ ਕੁਛ ਦਿੱਤਾ ਜਾਊਗਾ ਤੁਹਾਨੂੰ ਪੈਸੇ ਵੀ ਦਿੱਤੇ ਜਾਣਗੇ ਤੁਹਾਨੂੰ ਰਿਹਾਇਸ਼ਾਂ ਵਧੀਆ ਦਿੱਤੀਆਂ ਜਾਣਗੀਆਂ ਪਰ ਉੱਥੇ ਇਸ ਗੱਲ 'ਤੇ ਅੜ ਜਾਣਾ ਕਿ ਮੇਰਾ ਜਿਹੜਾ ਸਿੱਖੀ ਸਦਕਾ ਇਹ ਨਿਭ ਜਾਵੇ ਮੇਰੇ ਬਾਬੇ ਦੀ ਸ਼ਹਾਦਤ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦ੍ਰਿੜਤਾ ਅਸੀਂ ਉਹਨਾਂ ਦੇ ਪੁੱਤਰ ਹਾਂ ਅਤੇ ਅਸੀਂ ਅਖੀਰਲੇ ਦਮ ਤੱਕ ਲੜਾਂਗੇ ਉਹ ਵਜੀਦੇ ਖਾਂ ਨੇ ਵਾਰ ਵਾਰ ਕਿਹਾ ਜੇ ਤੁਹਾਨੂੰ ਛੱਡਿਆ ਜਾਊਗਾ ਫਿਰ ਤੁਸੀਂ ਕੀ ਕਰੋਗੇ ਉਹਨੇ ਅੱਗਿਓਂ ਜਵਾਬ ਦਿੱਤਾ ਸੀ ਜੇ ਸਾਨੂੰ ਛੱਡਿਆ ਜਾਊਗਾ ਜੰਗਲਾਂ ਦੇ ਜਾ ਕੇ ਸਿੱਖਾਂ ਨੂੰ ਇਕੱਠੇ ਕਰਾਂਗੇ ਫਿਰ ਤਾਕਤਵਰ ਹੋ ਕੇ ਤੁਹਾਡੇ ਨਾਲ ਜੰਗ ਲੜਾਂਗੇ ਇਹ ਜੰਗ ਸਾਡੇ ਵੀ ਆਚੇ ਤੇ ਰੱਖਿਓ ਜਿੱਦਾਂ ਸਾਰੇ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਵੀ ਜੰਗ ਖਤਮ ਨਹੀਂ ਹੋਈ ਇਹ ਜੇ ਛੋਟੇ ਸਾਹਿਬਜ਼ਾਦਿਆਂ ਨੇ ਇਹ ਗੱਲ ਆਖੀ ਸੀ ਅਸੀਂ ਲੜਾਂਗੇ ਇਹ ਸਾਡੀ ਵੀ ਜੰਗ ਆ ਬਹੁਤ ਕੁਛ ਰਹਿੰਦਾ ਹਜੇ ਪ੍ਰਾਪਤ ਕਰਨਾ ਇਹ ਕੁਛ ਸਮੇਂ ਲਈ ਇਹਨੂੰ ਸਾਹ ਦਿੱਤਾ ਗਿਆ ਜਾਂ ਉਹ ਜਿਹੜੇ ਖੇਤੀ ਕਾਲੇ ਕਾਨੂੰਨ ਸੀ ਉਹ ਜਿਹੜੇ ਰੱਦ ਹੋਏ ਆ ਅਤੇ ਇਹਦੇ ਵਿੱਚੋਂ ਬਹੁਤ ਕੁਛ ਰਹਿੰਦਾ ਅਸੀਂ ਅਸਾਬਕਾ ਲਾਉਂਦੇ ਹਾਂ ਅਸੀਂ ਆਪਣੇ ਪਿੰਡ ਤੋਂ 15 ਅਗਸਤ ਤੋਂ ਤੁਰੇ ਸੀ ਇਸ 15 ਅਗਸਤ ਤੋਂ ਪਿਛਲੇ 15 ਅਗਸਤ ਤੋਂ ਤੁਰੇ ਸੀ ਉਹ ਲਗਾਤਾਰ ਸਾਰੇ ਦਿਨ ਇਹ ਆਜ਼ਾਦ ਸੰਘਰਸ਼ ਕਮੇਟੀ ਦਬਾਬਾ ਲਾਚੋ ਵਾਲਾ ਇਹ ਲਗਾਤਾਰ ਚੱਲੇ ਰਹੇ 11 ਤਰੀਕ ਨੂੰ ਇੱਥੇ 15ਵਾਂ ਮਹੀਨਾ ਚੜਿਆ ਸੀ ਲਾਚੋ ਵਾਲੇ ਝੂਲਾ ਜਿਹੜੇ ਸਾਰੇ ਪਰਿਵਾਰਾਂ ਨੇ ਬਹੁਤ ਸੇਵਾ ਕੀਤੀ ਤੁਸੀਂ ਇਸ ਨਗਰ ਤੋਂ ਬਹੁਤ ਸੇਵਾ ਕੀਤੀ ਤੁਹਾਡੇ ਪੈਸਿਆਂ ਨਾਲ ਸੇਵਾ ਕੀਤੀ ਹੋ ਤੁਹਾਡੇ ਤਨ ਮਨ ਨਾਲ ਸੇਵਾ ਕੀਤੀ ਹੋ ਜਿਹੜੀ ਉਹ ਸਤਿਗੁਰੂ ਜੀ ਨੇ ਪ੍ਰਵਾਨ ਕਰਨੀ ਆ ਕਿਉਂਕਿ ਤੁਸੀਂ ਦ੍ਰਿੜਤਾ ਨਾਲ ਸੇਵਾ ਕੀਤੀ ਆ ਮੈਂ ਅੰਤ ਵਿੱਚ ਆਪ ਜੀ ਨੂੰ ਇਹ ਬੇਨਤੀ ਕਰੂੰਗਾ ਜਿੱਦਾਂ ਅਸੀਂ ਇੱਕ ਮੁੱਠ ਹੋ ਕੇ ਪਹਿਲਾਂ ਲੜੇ ਹਾਂ ਇੱਦਾਂ ਹੀ ਇੱਕ ਮੁੱਠ ਲੜੇ ਬੜੀਆਂ ਜਥੇਬੰਦੀਆਂ ਅਲੱਗ ਅਲੱਗ ਤੌਰ 'ਤੇ ਕੰਮ ਕਰ ਰਹੀਆਂ ਸਾਰੇ ਅਸੀਂ ਜਦੋਂ ਭੀੜ ਪੈਂਦੀ ਇੱਕ ਹੋ ਜਾਈਏ ਤਾਂ ਹੀ ਜਿੱਤੇ ਹਾਂ ਮੈਂ ਧੰਨਵਾਦ ਕਰਦਾ ਸਤਿਕਾਰਯੋਗ ਚਰਨਜੀਤ ਸਿੰਘ ਜੀ ਦਾ ਛੋਟੇ ਸਾਹਿਬ ਜੀ ਦਾ ਰਾਜਾ ਸਿੰਘ ਜੀ ਦਾ ਰਵਿੰਦਰ ਸਿੰਘ ਜੀ ਦਾ ਅਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਗਿਆਨ ਸਿੰਘ ਜੀ
ਬੈਂਸ ਖੁਰਦ ਤੋਂ ਆਏ ਨੇ ਉਹਨਾਂ ਦਾ ਵੀ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਜੀ ਪਾਵਨ ਗੁਰਤਖ ਸਦਾ ਹਰਿਆ ਬਲ ਪੂਜ ਜੋ ਬੈਠੇ ਗੁਰੂ ਕ੍ਰਿਸ਼ਨਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਿੰਦੁਸਤਾਨ ਦੇ ਅੰਦਰ ਜੇ ਕਰੋਨਾ ਦੀ ਵਿਵਸਥਾ ਸੀ ਉਹਦੇ ਤਹਿਤ ਬਹੁਤ ਸਾਰੇ ਜਾਣ ਕੇ ਸਾਡੇ ਦੋਸਤਾਂ ਨੇ ਕੀਤੀਆਂ। ਮੈਂ ਤਾਂ ਸ਼ੇਰ ਕਹਿ ਰਿਹਾ ਉਸ ਗੰਦਗੀ ਦੇ ਅੰਦਰ ਕਿਤੇ ਬਸ਼ਰ ਰਾਜ ਦੇ ਦਿਲ ਕਹਿ ਕਰ ਚਲੇ ਲੋਕ ਖਵਾਹ ਹੋਏ ਵਾਲੇ ਇਹਦੇ ਨਾਲ ਨਾਲ ਚਲੋ ਇਹਦੇ ਸਾਰੀ ਪਰਿਭਾਸ਼ਾ ਹੈ। ਬਸ਼ਰ ਰਾਜ ਦੇ ਦਿਲ ਕਹਿ ਕਰ ਚਲੇ ਲੋਕ ਖਵਾਹ ਹੁੰਦਾ ਹੈ, ਨਿਕਲ ਜਾਤੀ ਹੈ ਜਬ ਖੁਸ਼ਬੂ ਤੋ ਗੁਰ ਬੇਕਾਰ ਹੁੰਦਾ ਹੈ। ਮਿਟਾ ਦੇ ਆਪਣੀ ਹਸਤੀ ਕੋ, ਮਿਟਾ ਦੇ ਆਪਣੀ ਹਸਤੀ ਕੋ, ਅਗਰ ਕੁਛ ਮਰਤਬਾ ਚਾਹੇ ਕਿ ਦਾਣਾ ਖਾਕ ਮੈਂ ਮਿਲ ਕਰ ਗੁਰੂ ਗੁਲਜ਼ਾਰ ਹੁੰਦਾ ਹੈ। ਅੱਜ ਦੇਸ਼ ਦੇ ਉਹ ਖੇਤੀ ਲੋਕ, ਉਹ ਮਜ਼ਦੂਰ ਲੋਕ, ਉਹ ਦੁਕਾਨਦਾਰ ਲੋਕ, ਉਹ ਕਾਮੇ ਲੋਕ ਮਿੱਟੀ ਚ ਬੈਠ ਕੇ ਲਗਾਤਾਰ 12-15 ਮਹੀਨਿਆਂ ਤੋਂ ਦਰਿਆ ਤੇ ਬੈਠ ਕੇ ਇਸ ਸ਼ਿੱਦਤ ਦੇ ਨਾਲ ਬੈਠੇ ਕਿਸੇ ਉਹਦਾ ਬਸ਼ਰ ਰਾਜਿੰਦਰ ਕਹਿ ਕਰ ਦਲੀਲੋਂ ਕੁਰਬਾਨ ਹੁੰਦਾ ਹੈ, ਜਿਹੜਾ ਆਪਣੇ ਆਪ ਨੂੰ ਦੇਸ਼ ਦਾ ਇੱਡਾ ਵੱਡਾ ਸ਼ਾਸਕ ਸਾਬਤ ਦੱਸ ਕੇ ਮੇਰੇ ਮੂੰਹੋਂ ਨਿਕਲਿਆ ਹੋਇਆ ਹਰੇਕ ਸ਼ਬਦ ਕਾਨੂੰਨ ਹੈ ਉਹ ਤੋੜ ਨਹੀਂ ਸਕਦਾ। ਲੋਕਾਂ ਨੇ ਦਰਿਆ ਤੇ ਬੈਠ ਕੇ ਮਿੱਟੀ ਦੀ ਕਸਮ ਖਾ ਕੇ, ਲੋਕਾਂ ਨੇ ਦਰਿਆ ਤੇ ਬੈਠ ਕੇ ਧੂੜਾ ਪੱਖ ਪੱਖ ਕੇ ਤਹੀਆ ਕਰ ਲਿਆ ਸੀ ਕਿ ਇਸ ਸੰਸਾਰ ਦੇ ਅੰਦਰ ਵਿਸ਼ੇਸ਼ ਤੌਰ ਤੇ ਦੇਸ਼ ਦੀ ਧਰਤੀ ਦੇ ਅੰਦਰ, ਹਿੰਦੁਸਤਾਨ ਦੀ ਧਰਤੀ ਦੇ ਅੰਦਰ ਜਿਹੜਾ ਸ਼ਾਸਕ ਆਪਣੇ ਆਪ ਨੂੰ ਬਹੁਤ ਤਾਨਾਸ਼ਾਹ ਸਮਝਦਾ ਹੈ ਉਹ ਵਟਾਉਣ ਦਾ ਤਹੀਆ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦੱਸ ਦਿੱਤਾ ਹੋਇਆ। ਪਹਿਲਾਂ ਮਨ ਕਬੂਲ, ਜੀਵਨ ਦੀ ਛੜਿਆਸ ਹੋਏ ਸਭ ਨਾਲ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅੱਜ ਤਾਂ ਪਹਿਲਾਂ ਮਨ ਕਬੂਲ ਕੀਤਾ ਤੇ ਸਾਰਿਆਂ ਦੇ ਬੜੇ ਦਾਸ ਜਿਹੜਾ ਵੀ ਸਾਡੇ ਕੋਲ ਆਇਆ, ਜਿਹਨੇ ਵੀ ਸਾਨੂੰ ਕਿਹਾ ਮੈਂ ਤੇਰੇ ਨਾਲ ਆ ਸੰਘਰਸ਼ ਕਰੋ, ਉਸ ਦੌਰਾਨ ਖੜ ਗਏ ਉਹਨੂੰ ਕਿਹਾ ਆਸ ਕਰ ਦੇਣੇ ਆ। ਤੇ ਜਿਸ ਬੰਦੇ ਨੇ ਅੱਖ ਦਿਖਾਈ ਉਹਨੂੰ ਅੱਖ ਵੀ ਦਿਖਾਈ ਕਿ ਦਿਨ ਤੋਂ ਬਗੈਰ ਕਿੱਥੇ ਚੱਲ ਸਕਦੇ। ਸਾਰੇ ਪੱਖਾਂ ਨੂੰ ਦੇਖ ਕੇ ਬੜਾ ਲੰਮਾ ਸੰਘਰਸ਼ ਕੀਤਾ ਹੈ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਇਸ ਗੱਲੋਂ ਕਿ ਕਿਸੇ ਨੇ 10 ਮਿੰਟ ਦਿੱਤੇ, ਕਿਸੇ ਨੇ 10 ਘੰਟੇ ਦਿੱਤੇ, ਕਿਸੇ ਨੇ 10 ਸਮਾਂ ਦਿੱਤਾ, ਜਿੰਨਾ ਜਿੰਨਾ ਵੀ ਦਿੱਤਾ ਉਹ ਇਸ ਸੰਘਰਸ਼ ਦੇ ਵਿੱਚ ਇੱਕ ਬਹੁਤ ਵੱਡਾ ਹੀਰਾ ਸੀ ਮੋਤੀ ਸਰ ਜੇ ਤੁਸੀਂ ਪਰਵਜੋ। ਤੇ ਅੱਜ ਅਸੀਂ ਦੇਸ਼ ਦੇ ਸ਼ਾਸਕਾਂ ਤੋਂ ਵੱਡੇ ਹਾਂ, ਦੇਸ਼ ਦੇ ਰਾਜੇ ਤੋਂ ਵੱਡੇ ਹੈ, ਤੁਹਾਡਾ ਸਾਰੇ ਲੋਕਾਂ ਦਾ ਸਿੱਖਾਂ ਦਾ ਅਫਸਰ ਚੱਲਦਾ ਹੈ। ਜਾ ਕੇ ਕਹਿ ਕੇ ਦੇਖੋ ਕਿ ਸਾਰੇ ਅਸੀਂ ਮਜ਼ਦੂਰ ਆ, ਜਥੇਬੰਦੀ ਪਰ ਆਏ ਹੈ, ਸਲਾਮ ਹੁੰਦੀ ਹੈ, ਤੁਹਾਡੇ ਕੰਮ ਹੁੰਦੇ। ਇਸ ਨਜ਼ਰੀਏ ਨੂੰ ਲੈ ਕੇ ਅਗਰ ਅਸੀਂ ਚੱਲਾਂਗੇ ਤੇ ਸਾਡੇ ਤੇ ਨਿਰਪੱਖਤਾ ਆਏਗੀ, ਸਾਡੇ ਵਿੱਚ ਜਜ਼ਬਾ ਆਏਗਾ ਕਿ ਅਸੀਂ ਚੰਗੇ ਬਣੇ ਦੀ ਪਛਾਣ ਕਿੱਦਾਂ ਕਰਨੀ, ਸਾਡੇ ਜਜ਼ਬਾ ਆਏਗਾ ਕਿ ਸਾਡੇ ਕੋਲ ਸੋਭਾ ਕਿਹੜਾ ਲੈਣਾ ਹੈ ਤੇ ਸੋਭੇ ਦਾ ਮਾਣ ਰੱਖਣ ਵਾਲਾ ਕੌਣ ਹੈ। ਇਹ ਸਾਰੀਆਂ ਭਾਵਨਾਵਾਂ ਪੈਦਾ ਤਦ ਹੋਣੀਆਂ ਬੜੀਆਂ ਮਨ ਕਬੂਲ, ਜੀਵਨ ਦੀ ਸ਼ਰਾਸ, ਜੀਵਨ ਦੀ ਅਸਰੀ ਪੈਣੀ ਹੈ, ਸੂਈ ਪਹਿਲਾਂ ਦੇਖਣੀ ਪੈਣੀ ਹੈ ਤੇ ਸੂਈ ਤੋਂ ਬਾਅਦ ਤੁਹਾਡਾ ਦੀ ਸੋਝ ਜਿਹੜੀ ਆਉਣੀ ਹੈ ਉਹਦੀ ਅਪੀਲ ਕਰਨ ਤੋਂ ਬਗੈਰ ਅੱਗੇ ਵਧਣਾ ਪੈਣਾ। ਸੋ ਮੈਂ ਬੋਲਿਆ ਬੜਾ ਜਾ ਸਕਦਾ ਹੈ, ਧੰਨਵਾਦੀਆਂ ਸਾਰਿਆਂ ਦਾ, ਇਤਿਹਾਸ ਕਰਦਾ ਹੈ ਕਿ ਇਹ ਸੰਘਰਸ਼ ਇਹ ਲੋਕ ਜ਼ਿੰਦਾ ਦੇ ਲੋਕ ਹਮੇਸ਼ਾ ਅੱਗੇ ਵੱਧ ਰਹਿਣਗੇ। ਇਸ ਡੰਗਰ ਦਾ, ਬੀਬੀਆਂ ਦਾ, ਬਜ਼ੁਰਗਾਂ ਦਾ, ਇਸ ਪਤਵੰਤੀਆਂ ਪਤਵੰਤੀਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਥੇ ਸਦਕੇ ਸਤਿਕਾਰ ਦਿੱਤਾ। ਅਸੀਂ ਆਪਣੀ ਆਜ਼ਾਦ ਸੰਘਰਸ਼ ਦੇ ਵਿੱਚ ਲੋਕਾਂ ਦਾ ਜਵਾਬ ਨੂੰ ਦਿੱਤੀਆਂ ਕਹਿਣਗੇ ਤੁਹਾਡਾ ਰੇੜੀ ਹਾਂ ਕਿ ਸਭ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਕਿਸਾਨ ਮਜ਼ਦੂਰ ਜੋ ਕਾਲੇ ਕਾਨੂੰਨ ਸੈਂਟਰ ਦੀ ਸਰਕਾਰ ਨੇ ਥੋਪੇ ਸੀ, ਸਾਡੇ ਉੱਪਰ ਲੱਦੇ ਸੀ, ਆਪਣਾ ਚੁਗਲਕੀ ਫਰਮਾਨ ਉਹਨਾਂ ਨੇ ਜਾਰੀ ਕੀਤਾ ਸੀ ਔਰ ਅਖੀਰ ਤੱਕ ਸੰਘਰਸ਼ ਦੇ ਲਾਸਟ ਦਿਨ ਤੱਕ ਇਹ ਗੱਲ ਕਹਿੰਦੇ ਰਹੇ
कि असी ये कानून वापस नहीं करांगा, वापस नहीं ले जाएंगे। लेकिन मैं सलूट करता है साढ़े जड़े दिल्ली दिया बरूहां ते पंजाब दिया जथेबंदियां बत्ती जथेबंदियां एकजुट होके जिन्होंने सिदक नहीं हारिया, जिहड़े बड़ी शिद्दत दे नाल बड़ी मेहनत दे नाल बड़े सबर दे नाल बड़े संतोख दे नाल बड़े प्यार दे नाल बहुत ही मैनेजमेंट वे दे नाल बड़ी तकरीब दे नाल और बहुत ही प्रभावशाली जिहड़ा अंदोलन लड़िया गया। अंदोलन तो बहुत लड़े जाते हैं लेकिन एक सिस्टमैटिकली अंदोलन और एक जिहड़ा बड़े सद्भावना दे नाल अंदोलन लड़िया गया है किसानी संघर्ष वाला, यह एक बेमिसाल है। इहदी मिसाल वर्ल्ड दे विच किते नहीं देखण नूं नहीं मिलदी। और जिहड़ा संघर्ष जितया गया है इहदे वास्ते मेरे वल्लों, क्योंकि मेरे वड्डे वीर प्रेम जी जिहड़े डिप्टी मेयर रहे ने उन्होंने दस्सिया कि बहुजन समाज पार्टी और श्रोमणी अकाली दल वालों हलका शाम चौरासी तो मैं इस इलाके की नुमाइंदगी करने का मौका दिता है। मैं अज आशीर्वाद लैन वास्ते भी आया, अज किसान वीरां नूं बधाई देने भी आया, जिहड़े योधे सरदार जसवंत सिंह वर्गे और सरदार जसवीर सिंह चक्कोवाल ब्राह्मणा, क्योंकि मेरा पिंड भी संदरा सोडियां दे गुआंढी पिंड तो ही आ, और मेरे साथी मेरे वीर जिहड़े इस अंदोलन दे विच टोल प्लाजा लाचोवाल दे विच लगे रहे, लंबा समा दिन रात एक उत्थे करदे रहे। सरदार अमरदार सिंह धामी साहब बहुत वड्डी देन है इहनां दी। देखो ये समझते हैं कि ये उस अकाल पुरख की रहमत हुई है, बड़ी जित हुई है जिस दे नाल पूरे देश दे किसान दा सिर उच्चा होया, पंजाब दा सिर उच्चा होया, साडी कौम दा सिर उच्चा होया। उस अकाल पुरख ने रहमत की है, कोटान कोट धनवाद करते हैं अकाल पुरख वाहिगुरु का जिमें इस जित करके कौम का सिर उच्चा किया। मालक कृपा करे इवें पंजाब की चढ़ती कला रहे, इदां ही कौम की चढ़ती कला रहे। मालक अगे अरदासा करते हैं हमेशा अपनी मेहर दा हाथ जिहड़ा उस कौम सिर ते रखना जी। बिल्कुल बिल्कुल, तुसीं इह वेख्या होगा कि एस के एम ने इकट्ठे होकर फैसला लिया, पूरे देश का किसान एकजुट है, जिहड़ा संयुक्त किसान मोर्चा वह एकजुट है। बिल्कुल इवें ही एकता दे नाल माड़े मोटे तू तू मैं चलते रहिंदे ने, पर जदों सरकार जबर करेगी इहीं एके दे नाल उहदे मूहरे खलोवांगे सारे इकट्ठे हो के। और ये मैं समझदा कि वड्डियां जिहड़ियां जित्तां वह हासिल होणगियां जदों सारे एके दे विच रहांगे। तुसीं वेखदे हो कि उस अकाल पुरख का शुकराना कर रहे हैं सारे, हर पिंड दे विच अज शेरपुर जिहड़ा नगर है इत्थे प्रोग्राम, हुशियारपुर दे कोल जिहड़ा शेरपुर ग्रिंड इत्थे अज प्रोग्राम रख्या होया महाराज दे शुकराने का, सो इत्थे हाजरी भरन आए सां। वाहिगुरू कृपा करे हर नगर दे विच खुशियां जिहड़ियां मनाईयां जा रही हैं, हर नगर दे विच
महाराज के शुकराने किए जा रहे, क्योंकि हर नगर के रोज़ सुबह गुरु घर अरदासा होंदिया सन, मंदिर के अरदासा होंदिया सन, मस्जिद च अरदासा होंदिया सन, और सारिया दिया अरदासा बूर पिया और उस अकाल पुरख ने सारे दिन अरदासा मानते हुए उस संकारी राजे मजबूर किया कि भाई ये तिनों कानून वापस कर तो मंग माफ़ी। फिर उन्हें माफ़ी मंगी है, सो वो अकाल पुरख की कृपा हुई है, वह कोटन कोट धनवाद कर दें।